ਸਤਿ ਸਾਰਿਆਂ ਨੂੰ ਤੇ ਮੈਂ ਤੁਹਾਡਾ ਪਿੰਡੂ ਯਾਰ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੈਂ ਚਾਹੁੰਦਾ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਦ ਵੀ ਮੈਂ ਵੀਡੀਓ ਪਾਵਾਂ ਤੁਹਾਨੂੰ ਨੋਟੀਫਿਕੇਸ਼ਨ सिद्धू मूसेवाला, बिग बर्ड ते सनी मॉल्टेन इन्हां दी लड़ाई क्यों हुई ते ये गल उन्हें शुरू होंदी है जब सिद्धू मूसेवाले दा गाना माई ब्लॉक रिलीज होना सी पर रिलीज नहीं होया ते उस तो पहले ही यार लीक हो गया। लीक होने तो बाद सनी मॉल्टेन ते बिग बर्ड अपने YouTube चैनल ते जाके इस दा टीजर पा दिंदे आ बिना गोल्ड मीडिया दी परमिशन तो। ते तुसीं हुण पुछोगे यार गोल्ड मीडिया कौन है? गोल्ड मीडिया वो कंपनी है जिहड़ा सिद्धू मूसेवाले दा ऑनलाइन काम देखदी है। ते इस दे चलदे ही गोल्ड मीडिया ने अपने Instagram पेज ते एक फोटो पाई ते उस दे थल्ले ਇਹ ਲਿਖਿਆ। ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਇਸ ਪੋਸਟ ਨੂੰ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਪਾਉਂਦਾ ਹੈ। ਪਰ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਇਸ ਪੋਸਟ ਦੀ ਕਮੈਂਟ ਤੇ ਬਿਗ ਬਰਡ ਆਪ ਕਮੈਂਟ ਕਰਕੇ ਕਹਿੰਦੇ ਆ ਕਿ ਉਹ ਇਸ ਗੱਲ ਨੂੰ ਸਹਿਮਤ ਹੈ। ਪਰ ਉਸ ਤੋਂ ਬਾਅਦ ਹੀ 골ਡ ਮੀਡੀਆ ਕੰਪਨੀ ਉਹਨਾਂ ਨੂੰ ਕਮੈਂਟ ਬੈਕ ਕਰਕੇ ਇਹ ਕਹਿੰਦੀ ਹੈ ਕਿ ਉਹਨਾਂ ਨੇ ਇਹ ਪੋਸਟ ਉਹਨਾਂ ਵਾਸਤੇ ਹੀ ਪਾਈ ਹੈ। ਜਿਸ ਤੋਂ ਬਾਅਦ ਹੀ ਸਨੀ ਮੌਲਟਨ ਆਪਣੇ ਟਵਿੱਟਰ ਹੈਂਡਲ ਤੇ ਜਾ ਕੇ ਇਹ ਟਵੀਟ ਕਰਦੇ ਆ ਤੇ ਉਹ ਕਹਿੰਦੇ ਆ ਕਿ ਉਹਨਾਂ ਨੇ ਲੱਖ ਗਾਣੇ ਦਿੱਤੇ ਆ ਪਰ ਉਹਨਾਂ ਦੇ ਗਾਣੇ ਲੀਕ ਹੋ ਗਏ। ਤੇ ਤਾਂ ਕੀ ਹੋ ਗਿਆ ਜੀ ਉਹਨਾਂ ਨੇ ਇੱਕ ਗਾਣਾ ਲੀਕ ਕਰਤਾ। ਪਰ ਉਸ ਤੋਂ ਬਾਅਦ ਸਨੀ ਮੌਲਟਨ ਤੇ ਬਿਗ ਬਰਡ ਇੰਸਟਾਗ੍ਰਾਮ ਤੇ ਲਾਈਵ ਆ ਕੇ ਇਹ ਕਹਿੰਦੇ ਆ ਕਿ ਜੋ ਉਹਨਾਂ ਨੇ ਟੀਜ਼ਰ ਪਾਇਆ ਹੈ ਉਸ ਦੇ ਵਿੱਚ ਜਿੰਨੇ ਵੀ ਬੰਦੇ ਹੈ ਉਹ ਸਾਰੇ ਉਹਨਾਂ ਦੇ ਯਾਰ ਹੈ ਤੇ ਸਿਰਫ ਸਿੱਧੂ ਨੇ ਉਸ ਸ਼ੂਟਿੰਗ ਦੀ ਲੋਕੇਸ਼ਨ ਹੀ ਦੱਸੀ ਸੀ। ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਲਾਈਵ ਆ ਕੇ ਇਹਨਾਂ ਨੂੰ ਇਨਡਾਇਰੈਕਟਲੀ ਲੰਡੂ ਕਹਿੰਦਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਉਹ ਇਹਨਾਂ ਦੇ ਬਾਰੇ ਕੋਈ ਫਿਕਰ ਨਹੀਂ ਕਰਦਾ। ਉਸ ਤੋਂ ਬਾਅਦ ਸਨੀ ਮੌਲਟਨ ਤੇ ਬਿਗ ਬਰਡ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਸਿੱਧੂ ਮੂਸੇਵਾਲੇ ਨੂੰ ਅਨਫੋਲੋ ਕਰ ਦਿੰਦੇ ਨੇ ਤੇ ਕਰਨ ਔਜਲੇ ਨੂੰ ਫੋਲੋ ਕਰ ਲੈਂਦੇ। ਉਸ ਤੋਂ ਬਾਅਦ ਉਹ ਇਹ ਪੋਸਟ ਪਾ ਕੇ ਥੱਲੇ ਲਿਖਦੇ ਹੈ ਦ ਲਾਸਟ डांस। ਤੁਹਾਨੂੰ ਮੈਂ ਦੱਸਣਾ ਚਾਹਨਾ ਹੈ ਦ ਲਾਸਟ ਡਾਂਸ ਮਾਈਕਲ ਜਾਰਡਨ ਦੀ ਇੱਕ ਮੂਵੀ ਹੈ ਜੋ ਨੈਟਫਲਿਕਸ ਤੇ ਹੈ ਤੇ ਇਸ ਵਿੱਚ ਸਨੀ ਮੌਲਟਨ ਇਹ ਕਹਿੰਦੇ ਹੈ ਕਿ ਹੁਣ ਉਹ ਸਿੱਧੂ ਮੂਸੇਵਾਲੇ ਨਾਲ ਕੋਈ ਕੰਮ ਨਹੀਂ ਕਰਨਗੇ। ਉਸ ਤੋਂ ਬਾਅਦ ਸਨੀ ਮੌਲਟਨ ਇੱਕ ਪੋਸਟ ਪਾਉਂਦੇ ਆ ਆਪਣੇ ਇੰਸਟਾਗ੍ਰਾਮ ਤੇ ਕਹਿੰਦੇ ਹੈ ਕਿ ਉਹ ਸਿੱਧੂ ਤੋਂ ਨਹੀਂ ਡਰਦੇ ਤੇ ਉਹ ਉਸ ਨੂੰ ਪੋਸਟ ਵਿੱਚ ਹੀ ਗਾਲਾਂ ਕੱਢਣਗੇ। ਤੇ ਐਸੀ ਸਾਰੀ ਗੱਲਬਾਤ ਤੇ ਜਾਣ ਤੋਂ ਪਹਿਲੇ ਮੈਂ ਤੁਹਾਨੂੰ ਉਸ ਵੀਡੀਓ ਦਾ ਥੋੜੀ ਜੀ ਝਲਕ ਦਿਖਾ ਦੇਣਾ ਜੋ ਸਨੀ ਮੌਲਟਨ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪਾਈ ਸੀ। ਤੇ ਵੀਡੀਓ ਖਤਮ ਹੋਣ ਤੋਂ ਪਹਿਲੇ ਮੈਂ ਚਾਹਨਾ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਮੈਕਸਿਮਮ ਟੂ ਮੈਕਸਿਮਮ ਦੋਸਤਾਂ ਵਿੱਚ। ਤੇ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਲੱਗੀ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਅਗਲੀ ਵਾਰੀ ਮੈਂ ਤੁਹਾਡਾ ਪਿੰਡੂ ਯਾਰ ਫਿਰ ਲੈ ਕੇ ਆਉਂਗਾ ਤੁਹਾਡੇ ਵਾਸਤੇ ਇਹੋ ਜੀ ਖਬਰਾਂ। ਟਿਲ ਦੈਨ ਗੁੱਡ ਬਾਏ। Video is people that we know. Like our friends. We don't care about this shit, but like just to put shit into perspective, like fam, everybody in the video is somebody we know. It's our friends. Our song, we're in it. We made the fucking music and we are pretty much taking care of everything at the video aside from the video directors. Like they're getting the locations or whatnot. They got the locations. Good job. ਹੋਵਾਂ ਤੇ ਹੋ ਸਕਦਾ ਮੈਂ ਮਾੜਾ ਇਨਸਾਨ ਵੀ ਹੋਵਾਂ। ਤੁਸੀਂ ਮੇਰੇ ਮਾੜੇ ਚੰਗੇ ਹੋਣ ਤੋਂ ਕੀ ਲੈਣਾ? ਤੁਸੀਂ ਆਪਦੇ ਗਾਣੇ ਸੁਣੋ ਬਾਈ ਯਾਰ। ਕਿਉਂ ਆਪਾਂ ਮੈਂ ਹਰੇਕ ਕੱਲ ਨੂੰ ਕੋਈ ਉੱਠ ਕੇ ਕਰੂ ਵੀ ਤੂੰ ਐ ਹਰੇਕ ਨੂੰ ਸਰਟੀਫਿਕੇਟ ਦਿੰਦੇ ਫਿਰਾਂਗੇ ਵੀ ਹਾਂ ਉਹ ਸਹੀ ਹੈ ਜਾਂ ਗਲਤ ਹੈ। ਇਹ ਟਾਈਮ ਦੱਸੂਗਾ ਕੌਣ ਸਹੀ ਹੈ ਕੌਣ ਗਲਤ ਹੈ, ਕਿਹਦਾ ਝੁੱਗਾ ਕਿੰਨਾ ਚਿਰ ਭਾਰ ਚੱਲਦਾ ਉਹ ਦੱਸੂਗਾ। ਠੀਕ ਹੈ ਹਾਂਜੀ ਸਾਰੇ ਠੀਕ ਹੋ। ਇੱਕ ਦੋ ਗੱਲਾਂ ਕਲੀਅਰ ਕਰਨੀ ਸੀ ਉਹ ਵੀ ਪੰਜਾਬੀ ਵਿੱਚ ਕਿ ਸਾਰੇ ਮੰਗ ਰਹੇ ਕਿ ਬਾਈ ਪੰਜਾਬੀ 'ਚ ਬੋਲੋ ਸਾਨੂੰ ਵੀ ਸਮਝ ਆ ਜਾਵੇ। ਜਿੰਨੀ ਪੰਜਾਬੀ ਆਉਂਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬੀ 'ਚ ਸਮਝਾਈਏ। ਕੱਲ ਸਿੱਧੂ ਲਾਈਵ ਤੇ ਗਿਆ ਤੇ ਆਂਦਾ ਜਿਹੜੀ ਗੱਲ ਅਸੀਂ ਤੋਰੀ ਆ ਉਹਦੇ ਬਾਰੇ ਕੋਈ ਨੇੜੇ ਤੇਰੇ ਜਵਾਬ ਨਹੀਂ ਦਿੱਤਾ ਨਾ ਕੋਈ ਗੱਲ ਕੀਤੀ ਹੈ ਨਾ। ਸੋ ਕੋਈ ਚੱਕਰ ਨਹੀਂ, ਜਵਾਬ ਦੇਣ ਤੋਂ ਬਜਾਏ ਬਾਈ ਗਾਲਾਂ ਕੱਢੀ ਜਾਂਦਾ ਕਿ ਇਹ ਲੰਡੂ ਆ ਲਿੱਲੀ ਫਿੱਲੀ। ਆਪਾਂ ਵੀ ਬਥੇਰੀਆਂ ਗਾਲਾਂ ਕੱਢ ਸਕਦੇ ਹਾਂ ਅੰਗਰੇਜ਼ੀ ਵਿੱਚ ਬਟ ਕੋਈ ਲੋੜ ਨਹੀਂ ਆਪਾਂ ਨੂੰ ਜਿਹੜੀ ਇਹਨੂੰ ਸਮਝ ਵੀ ਨਹੀਂ ਆਉਣੀ ਹੈ ਬਟ ਇਟਸ ਓਕੇ। ਦੂਜੀ ਗੱਲ ਬਾਈਆਂ ਦਾ ਜਿਹਨੇ ਉੱਤੇ ਜਾਣਾ ਜਿਹਨੇ ਥੱਲੇ ਜਾਣਾ ਰੱਬ ਦੇਖ ਰਿਹਾ ਕਿ ਗੀਤਕਾਰੀ ਵਿੱਚ ਕਿਹਨੇ ਉੱਤੇ ਥੱਲੇ ਜਾਣਾ। ਬਾਈ ਸਾਨੂੰ ਤਾਂ ਤੂੰ ਜਵਾਬ ਨਹੀਂ ਦਿੱਤਾ ਹੈ ਨਾ, ਕੋਈ ਚੱਕਰ ਨਹੀਂ। ਇੱਕ ਦਿਨ ਸਰ ਨੇ ਉੱਤੇ ਜਾਣਾ ਤੇ ਰੱਬ ਨੂੰ ਤਾਂ ਜਵਾਬ ਦੇਣਾ ਹੀ ਪੈਣਾ, ਸਾਰਿਆਂ ਨੇ ਦੇਣਾ ਬ్రో। ਸੋ ਜੇ ਰੱਬ ਦੇਖ ਰਿਹਾ ਤੈਨੂੰ ਤਾਂ ਪਤਾ ਹੀ ਹੈ ਬਹੁਤ, ਤੈਨੂੰ ਤਾਂ ਡਰਨਾ ਚਾਹੀਦਾ ਫਿਰ। ਅਸਲੀਅਤ ਤਾਂ ਤੈਨੂੰ